ਬਾਬੂ ਜੀ ਕਿੰਨਾ ਚਿਰ ਹੋ ਗਿਆ ਆਪਰੇਸ਼ਨ ਹੋਏ? ਹਾਂਜੀ। ਹੱਥ ਛੱਡ ਦੇ ਕਿੰਨਾ? 1 ਮਹੀਨਾ ਹੋ ਗਿਆ ਜੀ। ਮਹੀਨਾ ਹੋ ਗਿਆ। ਮਾੜਾ ਤੁਰ ਕੇ ਦਿਖਾਓ, ਬਿਨਾਂ ਸਾਰੇ ਤੁਰ ਕੇ ਦਿਖਾਓ। ਠੀਕ ਹੈ, ਦੋਨੋਂ ਚੂਲੇ ਚੇਂਜ ਕੀਤੇ ਸੀਗੇ? ਬਸ ਠੀਕ ਹੈ, ਇੰਨਾ ਬਹੁਤ ਹੈ। ਦੋਨੋਂ ਚੂਲੇ ਚੇਂਜ ਕੀਤੇ ਸੀਗੇ? ਹਾਂਜੀ। ਠੀਕ ਹੈ, ਹੁਣ ਵਾਕਰ ਨਾਲ ਤੁਰਨਾ ਹੈ, ਜਿੰਨਾ ਮਰਜ਼ੀ ਤੁਰੋ, ਹਾਲੇ ਪੂਰਾ ਪਾਰ ਨਹੀਂ ਪਾਣਾ। 15-20 ਦਿਨ ਹੋਰ। ਡਾਕਟਰ ਸਾਹਿਬ ਇਹਦੇ ਵਿੱਚ ਨਾ ਥੋੜੀ ਦਰਦ ਹੁੰਦੀ ਉਹ ਕੁਛ ਨਹੀਂ ਹੁੰਦਾ, ਹਾਲੇ ਮਹੀਨਾ ਹੀ ਹੋਇਆ ਬਾਬਾ, ਹਾਲੇ ਗਿਆ ਟਾਇਰ। ਠੀਕ ਹੈ, ਲਿਟਾ ਦਿਓ। ਤੇ ਬੈਠਣਾ ਉੱਠਣਾ ਕਿੱਦਾਂ? ਹਾਲੇ ਬੈਡ ਕੁਰਸੀ ਤੇ ਬੈਠ ਸਕਦੇ ਹੋ। ਕੁਰਸੀ ਤੇ? ਹਾਂ, ਟਾਇਲਟ ਜਾ ਸਕਦੇ ਹੋ। ਹਾਲੇ ਪੂਰਾ ਪਾਰ ਨਹੀਂ ਪਾਣਾ, 15-20 ਦਿਨ ਹੋਰ। ਮੈਨੂੰ ਹੁਣ 15 ਦਿਨ ਬਾਅਦ ਹੀ ਦਿਖਾਣਾ ਹੈ, ਉਹਦੇ ਬਾਅਦ ਆਉਣ ਦੀ ਲੋੜ ਨਹੀਂ ਪਊਗੀ। ਠੀਕ ਹੈ, ਜਿੱਦਾਂ ਹੁਣ ਤਾਂ ਆਪ ਉੱਠੇ ਨਾ, ਅੱਗੇ ਨਹੀਂ ਤਾਂ ਅਸੀਂ ਫੜ ਕੇ ਉਠਾ ਸਕਦੇ ਹੋ, ਉਠਾ ਸਕਦੇ ਹੋ, ਫੜ ਕੇ ਉਠਾਉਂਦੇ ਉਠਾ ਸਕਦੇ ਹੋ, ਆਪੇ ਉੱਠ ਸਕਦੇ ਹੋ। ਠੀਕ ਹੈ। So this is THR down both sides and the same sitting. This implant is uncemented dual mobility cup with ceramic head, and as you can see, there are no screws in the cup. So the cup hasn't fixed by interference, and there are no screws. So this is a difficult operation, and the patient is walking within 10-15 days. Both sides done together.